ਹੈਲੋ ਐਵਰੀਵਨ, ਵੈਲਕਮ ਬੈਕ ਟੂ ਮਾਈ ਚੈਨਲ। ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਜੀ ਕਾਲੇ ਚਣੇ। ਇਹ ਦੇਖੋ, ਆਪਾਂ ਨੇ ਧੋ ਕੇ ਵਾਸ਼ ਕਰ ਲਏ, ਰਾਤ ਦੇ ਭਿੱਗੇ ਹੋਏ ਸੀਗੇ। ਵਧੀਆ ਦੇਖੋ, ਭਿੱਜ ਕੇ ਵੀ ਵਧੀਆ ਬਣ ਜਾਂਦੇ ਆ। ਅਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਕੁੱਕਰ ਦੇ ਵਿੱਚ। ਬਹੁਤ ਹੀ ਆਸਾਨ ਜੀ ਰੈਸਪੀ ਹੈ ਬਲੈਕ ਚਣੇ ਦੀ। ਇਹ ਦੇਖੋ, ਆਪਾਂ ਆਲੂ ਪਾਵਾਂਗੇ ਇਹਦੇ ਵਿੱਚ, ਛਿੱਲ ਲਏ ਆਪਾਂ ਨੇ, ਛੋਟਾ ਜਿਹਾ ਸਾਈਜ਼ ਹੈ, 5 ਆਲੂ ਹੈ, ਇਹ ਪਾ ਲਏ। ਹੁਣ ਆਪਾਂ ਪਾ ਦਾਂਗੇ ਇਸਦੇ ਵਿੱਚ ਪਾਣੀ। ਪਾਣੀ ਆਪਾਂ ਨੇ ਇੰਨਾ ਕੁ ਪਾਉਣਾ ਹੈ। ਇਹ ਦੇਖੋ, ਬਿਲਕੁਲ ਆਪਣੇ ਚਣੇ ਡੁੱਬੇ ਹੀ ਹੈ, ਜ਼ਿਆਦਾ ਨਹੀਂ ਆਪਾਂ ਨੇ ਪਾਣੀ ਪਾਇਆ ਹੈਗਾ। ਅਤੇ ਹੁਣ ਪਾ ਦਾਂਗੇ ਇਸਦੇ ਵਿੱਚ ਨਮਕ, ਅੱਧਾ ਕੁ ਚਮਚ ਨਮਕ ਪਾ ਦਿੰਦੇ ਹਾਂ। ਥੋੜ੍ਹੀ ਜਿਹੀ ਪਾ ਦਾਂਗੇ ਹਲਦੀ, ਥੋੜ੍ਹੀ ਪਾਵਾਂਗੇ ਕਿਉਂਕਿ ਆਪਾਂ ਨੇ ਫਿਰ ਮਸਾਲੇ ਦੇ ਵਿੱਚ ਪਾਣੀ ਹੈ। ਹੁਣ ਆਪਾਂ ਇਹਨੂੰ ਢੱਕਣ ਲਗਾ ਕੇ ਨਾ 5 ਸੀਟੀਆਂ ਦਵਾ ਦਾਂਗੇ ਕੁੱਕਰ ਨੂੰ। ਸੀਟੀਆਂ ਆਪਣੀਆਂ 5 ਵੱਜ ਚੁੱਕੀਆਂ ਜੀ, ਅਤੇ ਸਾਰੀ ਇਹਦੀ ਪ੍ਰੈਸ਼ਰ ਦੀ ਪ੍ਰੈਸ਼ਰ ਨਿਕਲ ਚੁੱਕਿਆ ਕੁੱਕਰ ਦਾ। ਹੁਣ ਆਪਾਂ ਦੇਖ ਲੈਂਦੇ ਹਾਂ ਆਪਣੇ ਚਣੇ। ਇਹ ਦੇਖੋ, ਚਣੇ ਵਧੀਆ ਤਰ੍ਹਾਂ ਗਲ ਚੁੱਕੇ ਆ। ਜਿਹੜੇ ਇਹ ਆਲੂ ਹੈ, ਇਹ ਆਪਾਂ ਅਲੱਗ ਤੋਂ ਕੱਢ ਲੈਂਦੇ ਹਾਂ। ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰਕੇ ਆਪਾਂ ਗਰੇਵੀ ਦੇ ਵਿੱਚ ਪਾਵਾਂਗੇ। ਇਸ ਤਰ੍ਹਾਂ ਇੱਕ ਵਾਰੀ ਜ਼ਰੂਰ ਤੁਸੀਂ ਬਣਾ ਕੇ ਦੇਖਿਓ, ਕਾਲੇ ਚਣੇ ਬੜੇ ਟੇਸਟੀ ਬਣਦੇ ਆ। ਹੁਣ ਆਪਾਂ ਦੇਖੋ ਤਿਆਰ ਕਰ ਲਿਆ ਜੀ ਮਸਾਲਾ। ਇਹ ਆਪਣੇ ਟਮਾਟਰ ਅਤੇ ਹਰੀ ਮਿਰਚ, ਇਹਦੇ ਵਿੱਚ ਆਪਣਾ ਪਿਆਜ਼, ਲਸਣ ਅਤੇ ਅਦਰਕ, ਇਹਨਾਂ ਦਾ ਆਪਾਂ ਬਣਾ ਲੈਂਦੇ ਹਾਂ ਹੁਣ ਪੇਸਟ। ਇਹ ਦੇਖੋ ਜੀ, ਆਪਾਂ ਨੇ ਵੱਡਾ ਚਮਚ ਖੜਛੀ ਇੱਕ ਪਾ ਲਈ ਆਪਾਂ ਨੇ ਰਿਫਾਈਂਡ, ਤੁਸੀਂ ਜਿਹੜਾ ਵੀ ਆਇਲ ਵਰਤਦੇ ਹੋ ਪਾ ਸਕਦੇ ਹਾਂ। ਆਇਲ ਆਪਣਾ ਗਰਮ ਹੋ ਚੁੱਕਿਆ, ਖੜ੍ਹੇ ਮਸਾਲੇ ਪਾਵਾਂਗੇ। ਤੇਜ ਪੱਤਾ, ਇੱਕ ਵੱਡੀ ਇਲਾਇਚੀ, ਇੱਕ ਲੌਂਗ, ਥੋੜ੍ਹੀ ਜਿਹੀ ਦਾਲਚੀਨੀ, ਥੋੜ੍ਹੀ ਜਿਹੀ ਪਾਵਾਂਗੇ ਹਿੰਗ। ਥੋੜ੍ਹੇ ਜਿਹੇ ਮਸਾਲੇ ਆਪਣੇ ਹੋ ਜਾਣ, ਖੜ੍ਹੇ ਮਸਾਲੇ ਆਪਣੇ ਥੋੜ੍ਹੇ ਜਿਹੇ ਪੱਕ ਚੁੱਕੇ ਹੈ ਜੀ। ਇਹ ਆਪਾਂ ਪਾਵਾਂਗੇ ਕੜੀ ਪੱਤਾ, ਇਹ ਤੁਸੀਂ ਨਹੀਂ ਪਸੰਦ ਕਰਦੇ ਸਕਿੱਪ ਕਰ ਸਕਦੇ ਹਾਂ, ਪਰ ਮੈਨੂੰ ਪਰਸਨਲੀ ਬਹੁਤ ਅੱਛਾ ਲੱਗਦਾ ਕੜੀ ਪੱਤੇ ਦਾ ਫਲੇਵਰ। ਅਤੇ ਹੁਣ ਆਪਾਂ ਪਾ ਦਾਂਗੇ ਜਿਹੜਾ ਆਪਾਂ ਨੇ ਪੇਸਟ ਬਣਾਇਆ ਸੀਗਾ, ਅਦਰਕ ਲਸਣ ਅਤੇ ਪਿਆਜ਼ ਦਾ। ਅਤੇ ਹੁਣ ਆਪਾਂ ਇਸਨੂੰ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਦੇਖੋ ਜੀ, ਮਸਾਲਾ ਆਪਣਾ ਭੁੰਨ ਚੁੱਕਿਆ, ਅਜੇ ਆਪਾਂ ਨੇ ਸਿਰਫ ਮਸਾਲਾ ਹੀ ਭੁੰਨਿਆ। ਹੁਣ ਆਪਾਂ ਮਸਾਲਿਆਂ ਨੂੰ ਥੋੜ੍ਹਾ ਜਿਹਾ ਐਕਸਾਈਟ ਕਰ ਲਵਾਂਗੇ, ਕਿਉਂਕਿ ਆਪਾਂ ਨੇ ਨਾ ਪਹਿਲਾਂ ਜੀਰਾ ਨਹੀਂ ਪਾਇਆ ਸੀਗਾ।
ਜੀਰਾ ਨਾ ਫਿਰ ਜੇ ਗਰਮ ਜ਼ਿਆਦਾ ਤੇਲ 'ਚ ਪਾ ਦਿਉ ਜਲ ਜਾਂਦਾ, ਇਸ ਕਰਕੇ ਜੀਰਾ ਆਪਾਂ ਨੇ ਹੁਣ ਪਾ ਲਿਆ। ਥੋੜ੍ਹਾ ਜਿਹਾ ਜੀਰੇ ਨੂੰ ਭੁੰਨ ਲਾਂਗੇ, ਸਾਈਡ 'ਚ ਭੁੰਨ ਜਾਣਾ ਜੀਰੇ ਨੇ। ਇਹ ਭੁੰਨਣ ਨਾਲ ਨਾ ਜਦੋਂ ਬਾਅਦ 'ਚ ਪਾਉਂਦੇ ਹਾਂ ਤਾਂ ਜੀਰੇ ਦੀ ਖੁਸ਼ਬੂ ਅੱਛੀ ਆਉਂਦੀ ਹੈ। ਇਹ ਦੇਖੋ ਮਸਾਲੇ ਨੇ ਨਾ ਐਨ ਤੇਲ ਛੱਡਣਾ ਸਟਾਰਟ ਕਰਤਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੇ ਸੁੱਕੇ ਮਸਾਲੇ ਪਾਉਣੇ ਹੈ। ਗੈਸ ਪਹਿਲਾਂ ਘੱਟ ਕਰ ਲੈਂਦੇ ਹਾਂ ਆਪਾਂ ਥੋੜ੍ਹਾ ਜਿਹਾ। ਸਭ ਤੋਂ ਪਹਿਲਾਂ ਪਾਵਾਂਗੇ ਧਨੀਆ ਪਾਊਡਰ, ਇੱਕ ਚਮਚ ਪਾ ਦਾਂਗੇ। ਹਲਦੀ ਪਾ ਦਾਂਗੇ ਅੱਧਾ ਚਮਚ। ਅੱਧਾ ਚਮਚ ਪਾ ਦਾਂਗੇ ਦੇਗੀ ਮਿਰਚ। ਲੂਣ ਆਪਾਂ ਨੇ ਪਹਿਲਾਂ ਵੀ ਪਾਇਆ ਸੀਗਾ ਥੋੜ੍ਹਾ ਜਿਹਾ, ਅਤੇ ਹੁਣ ਪਾ ਦਿੰਦੇ ਹਾਂ। ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹਾਂ ਨਮਕ। ਹੁਣ ਇਹਨਾਂ ਨੂੰ ਸੁੱਕੇ ਮਸਾਲਿਆਂ ਨੂੰ 2-3 ਮਿੰਟ ਭੁੰਨ ਲੈਂਦੇ ਹਾਂ। ਇੱਕ ਤਾਂ ਇਹਨਾਂ ਦਾ ਕੱਚਾਪਣ ਦੂਰ ਹੋ ਜੂਗਾ, ਅਤੇ ਜਿਹੜੀ ਆਪਾਂ ਨੇ ਦੇਗੀ ਮਿਰਚ ਪਾਈ ਹੈ ਉਹਦਾ ਕਲਰ ਬੜਾ ਵਧੀਆ ਆ ਜਾਂਦਾ। ਫਿਰ 2-3 ਮਿੰਟ ਭੁੰਨ ਲੈਂਦੇ ਹਾਂ ਆਪਾਂ ਇਸਨੂੰ। ਮਸਾਲਾ 2-3 ਮਿੰਟ ਭੁੰਨ ਚੁੱਕਿਆ ਜੀ। ਹੁਣ ਆਪਾਂ ਪਾ ਦਾਂਗੇ ਕਸਤੂਰੀ ਮੇਥੀ। ਜਿੰਨਾ ਤੁਸੀਂ ਮਸਾਲੇ ਨੂੰ ਜ਼ਿਆਦਾ ਭੁੰਨੋਗੇ ਉੱਨੀ ਤੁਹਾਡੀ ਸਬਜ਼ੀ ਟੇਸਟੀ ਬਣੂੰਗੀ। ਮਸਾਲਾ ਦੇਖੋ ਜੀ ਭੁੰਨ ਗਿਆ। ਹੁਣ ਆਪਾਂ ਪਾ ਦਾਂਗੇ ਜਿਹੜਾ ਟਮਾਟਰ ਅਤੇ ਗ੍ਰੀਨ ਮਿਰਚ ਦਾ ਉਹ ਸੀਗਾ ਪੇਸਟ, ਉਹ ਪਾ ਦਾਂਗੇ। ਹੁਣ ਆਪਾਂ ਨੇ ਇਸ ਮਸਾਲੇ ਨੂੰ 8-10 ਮਿੰਟ ਚੰਗੀ ਤਰ੍ਹਾਂ ਭੁੰਨਣਾ ਹੈ। ਮਿਲਦੇ ਆ ਤੁਹਾਨੂੰ 8-10 ਮਿੰਟਾਂ ਬਾਅਦ। ਦੇਖੋ ਜੀ ਮਸਾਲਾ ਆਪਣਾ ਐਨ ਚੰਗੀ ਤਰ੍ਹਾਂ ਭੁੰਨ ਚੁੱਕਿਆ, ਕਲਰ ਵੀ ਬਹੁਤ ਵਧੀਆ ਆ ਗਿਆ ਮਸਾਲੇ ਦਾ, ਦੇਖ ਸਕਦੇ ਹਾਂ ਅਸੀਂ। ਹੁਣ ਆਪਾਂ ਇਸਦੇ ਵਿੱਚ ਪਾ ਦਾਂਗੇ ਜਿਹੜੇ ਆਪਾਂ ਨੇ ਆਲੂ ਉਬਾਲੇ ਸੀਗੇ ਚਣਿਆਂ ਦੇ ਨਾਲ, ਉਹ ਆਪਾਂ ਨੇ ਮੈਸ਼ ਕਰ ਲਏ। ਪਹਿਲਾਂ ਮਸਾਲੇ ਦੇ ਵਿੱਚ ਉਹਨਾਂ ਨੂੰ ਭੁੰਨ ਲਾਂਗੇ। ਆਲੂਆਂ ਨੂੰ ਭੁੰਨ ਲੈਂਦੇ ਹਾਂ 3-4 ਮਿੰਟ ਮਸਾਲੇ ਦੇ ਵਿੱਚ। ਦੇਖੋ ਜੀ ਆਪਣੇ ਨਾ ਆਲੂ ਐਨ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਹੈ, ਅਤੇ ਹੁਣ ਆਪਾਂ ਇਸਦੇ ਵਿੱਚ ਪਾ ਦਾਂਗੇ ਜਿਹੜੇ ਆਪਣੇ ਚਣੇ ਉਬਾਲੇ ਹੋਏ ਸੀਗੇ ਉਹ ਪਾਵਾਂਗੇ। ਇਹ ਦੇਖੋ ਵੈਸੇ ਤਾਂ ਇੰਨੀ ਠੀਕ ਹੈ, ਠੀਕ ਹੈ ਬਿਲਕੁਲ ਤਰੀ, ਪਰ ਆਪਾਂ ਨਾ ਇਸਨੂੰ ਹੋਰ ਪਾਣੀ ਪਾ ਕੇ ਗਰਮ ਕਰਿਆ ਹੋਇਆ ਪਾਣੀ ਪਾਵਾਂਗੇ ਆਪਾਂ ਇਸਦੇ ਵਿੱਚ। ਇਹ ਦੇਖੋ ਹੁਣ ਆਪਾਂ ਨਾ ਇਸਨੂੰ 20-25 ਮਿੰਟ, ਚਾਹੇ ਤੁਸੀਂ ਢੱਕਣ ਦੇ ਲਓ ਉੱਪਰ, ਚਾਹੇ ਤੁਸੀਂ ਐਵੇਂ ਰਿਝਾ ਲਓ, 20-25 ਮਿੰਟ ਰਿਝਾਵਾਂਗੇ। 20-25 ਮਿੰਟ ਬਾਅਦ ਮਿਲਦੇ ਹਾਂ ਤੁਹਾਨੂੰ।
ਚਲੋ ਜੀ ਸਬਜ਼ੀ ਆਪਾਂ ਹੁਣ ਚੈੱਕ ਕਰ ਲੈਂਦੇ ਹਾਂ। 25 ਮਿੰਟ ਹੋ ਚੁੱਕੇ ਹਨ ਸਬਜ਼ੀ ਆਪਣੀ ਰਿੱਝਦੀ ਨੂੰ। ਇੱਕ ਤਾਂ ਤੁਸੀਂ ਕਲਰ ਦੇਖੋ ਪਹਿਲਾਂ ਇਹਦਾ ਕਿੰਨਾ ਵਧੀਆ ਕਲਰ ਆਇਆ ਹੈ ਨਾ ਤਰੀ ਦਾ, ਅਤੇ ਇੱਕ ਤਰੀ ਦੇਖੋ ਬਿਲਕੁਲ ਨਾ ਪਤਲੀ ਹੈ ਨਾ ਜ਼ਿਆਦਾ ਗਾੜੀ। ਜੇ ਤੁਸੀਂ ਹੋਰ ਗਾੜੀ ਕਰਨਾ ਚਾਹੁੰਦੇ ਹੈ ਤਾਂ ਤੁਸੀਂ ਪਹਿਲਾਂ ਹੀ ਪਾਣੀ ਘੱਟ ਪਾ ਲਓ। ਇਹ ਦੇਖੋ ਵਧੀਆ ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਹੁਣ ਆਪਾਂ ਇਸਦੇ ਵਿੱਚ ਪਾਵਾਂਗੇ ਗਰਮ ਮਸਾਲਾ। ਗਰਮ ਮਸਾਲਾ ਪਾ ਦਿੰਦੇ ਹਾਂ ਅਤੇ ਪਾ ਦਾਂਗੇ ਕੱਟਿਆ ਹੋਇਆ ਧਨੀਆ। ਤੁਸੀਂ ਇੱਕ ਵਾਰ ਨਾ ਜਿਵੇਂ ਮੈਂ ਤੁਹਾਨੂੰ ਇਹ ਰੈਸਪੀ ਦੱਸੀ ਹੈ ਜ਼ਰੂਰ ਬਣਾ ਕੇ ਦੇਖਿਓ, ਬਹੁਤ ਵਧੀਆ ਸਬਜ਼ੀ ਬਣਦੀ ਹੈ। ਦੇਖੋ ਕਿੰਨਾ ਵਧੀਆ ਕਲਰ ਹੈ। ਵੈਸੇ ਕਾਲੇ ਚਨੇ ਦੀ ਸਬਜ਼ੀ ਕੋਈ ਖਾਣਾ ਪਸੰਦ ਨਹੀਂ ਕਰਦਾ ਹੈਗਾ, ਇਸ ਤਰ੍ਹਾਂ ਬਣਾਓਗੇ ਤਾਂ ਸਾਰੇ ਹੀ ਪਸੰਦ ਕਰਨਗੇ। ਤੁਸੀਂ ਇਹਨੂੰ ਰੋਟੀ ਨਾਲ ਚਾਵਲ ਨਾਲ ਖਾ ਸਕਦੇ ਹੋ। ਚਲੋ ਆਪਾਂ ਹੁਣ ਇਹਨੂੰ ਪਾਈਏ ਪਲੇਟ ਦੇ ਵਿੱਚ। ਜੇਕਰ ਪਲੀਜ਼ ਤੁਹਾਨੂੰ ਮੇਰੀ ਕੋਈ ਵੀ ਰੈਸਪੀ ਚੰਗੀ ਲੱਗਦੀ ਹੈ ਤਾਂ ਪਲੀਜ਼ ਸ਼ੇਅਰ ਕਰ ਦਿਆ ਕਰੋ, ਲਾਈਕ ਕਰਿਆ ਕਰੋ ਵੀਡੀਓ ਨੂੰ। ਕੋਈ ਵੀ ਕਮੈਂਟ ਹੁੰਦਾ, ਕੋਈ ਚੰਗਾ ਹੋਵੇ ਕੋਈ ਮਾੜਾ ਹੋਵੇ, ਤੁਸੀਂ ਕੁਛ ਦੱਸਣਾ ਚਾਹੁੰਦੇ ਹੋ ਕਿ ਮੈਂ ਕੋਈ ਗਲਤੀ ਕਰੀ ਹੈ ਇਹਦੇ ਵਿੱਚ ਰੈਸਪੀ ਦੇ ਵਿੱਚ ਤਾਂ ਪਲੀਜ਼ ਤੁਸੀਂ ਦੱਸ ਸਕਦੇ ਹੋ। ਪਰ ਜੇਕਰ ਤੁਹਾਨੂੰ ਚੰਗੀ ਲੱਗਦੀ ਹੈ ਰੈਸਪੀਜ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ ਆਪਣੀ ਫੈਮਿਲੀ ਨਾਲ ਫਰੈਂਡਸ ਨਾਲ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਧਨੀਏ ਨਾਲ ਸਜਾ ਦਿੰਦੇ ਹਾਂ ਅਤੇ ਨਾਲੇ ਰੱਖ ਦਿੰਦੇ ਹਾਂ ਆਪਾਂ ਪਿਆਜ਼, ਸਾਰੀ ਪਿਆਜ਼ ਦੇ ਵਿੱਚ। ਮੈਂ ਰੱਖ ਦਿੰਦੇ ਹਾਂ ਪਿਆਜ਼ ਨੂੰ। ਚਨੇ ਦੀ ਸਬਜ਼ੀ ਆਪਣੀ ਬਿਲਕੁਲ ਬਣ ਕੇ ਰੈਡੀ ਹੈ ਜੀ ਖਾਣ ਲਈ। ਜੇਕਰ ਤੁਹਾਨੂੰ ਮੇਰੀ ਚਨੇ ਦੀ ਰੈਸਪੀ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ ਤਾਂ ਕਿ ਤੁਹਾਡੇ ਤੱਕ ਨਵੀਂ ਨਵੀਂ ਵੀਡੀਓਜ਼ ਪਹੁੰਚ ਜਾਣ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।